सुर के धड़क
सतगुर के प्रसाद कर कमल की माल, चरण कमल की मौज में रहो अंत अर्थात। कबीर चरण कमल की मौज को कैसे कहवे तो शोभा नहीं। कह कबीर गूंगे गुड़ खाया कहवे तो शोभा नहीं। कह कबीर गूंगे गुड़ खाया पूछे ते पूछे थे क्या कहिए कहो कैसे। कहो कैसे अनुमान कब को शोभा नहीं। देखा ही परवान चरण कमल की मौज नरंग ते मैं सुर गुरबास ने बाछी है सुर गुरबास ने बाछी है। डहिए ना नरक निवास कवन नरक क्या स्वर्ग बिचारा। संतन दो राधे कवन नरक क्या स्वर्ग बिचारा। संतन दो राधे अपने गुरु प्रसाद अपने गुरु प्रसाद स्वर्ग नरक ते मैं सतगुर के प्रसाद। सतगुर प्रसाद बाबा कबीर जी का ए अज वाला श्लोक बड़ी एकाग्रता मंगता है। स्वर्ग ते नरक जाने अनजाने मनुख दी जिंदगी जीवन दा
अटुट अंग बन चुके ने। क्यों? क्योंकि स्वर्ग साड़ी निगाह विच एक सुखा दा घर है जेड़ा बहुत सुख भोग रहा हो गए। लोग आखते ने इतना स्वर्ग पिया भोगदा कि जिंदे दुख ही कभी खत्म ना हो उन्हों लोग आखते ने यह जीवन कहता है नरक पिया भोगदा। बहुतात सुख ते बहुतात दुख ये दोनों ही परिभाषा ने स्वर्ग ते नरक दिया साड़ी निगाह विच ते मनुख सुख चाहता है इनकी चाहत विच शामिल है। सुख चाहता है इसलिए स्वर्ग इस चंगा लगा है। स्वर्ग की चाहत है इस नरक तो परेशान होंदा है दुख तो परेशान होंदा है इसलिए ये नरक तो डरदा है घबराता है। संसार के कुछ ओ लोग जिन्होंने मनुख की जिंदगी नूं गुलाम करना सी अपने अधीन करना सी उन्हें ये दो चीज़ां मनुख दे सामने रख दित्तियां अत दा सुख ते अत दा दुख। मनुख जदों भी कदी कोई ईन मनानी होवे गुलामी दी उनके सामने दो ही चीजा रखी जाए स्त्री पढ़ लो उदो भी आख्या जाता सी जे साडे अनुसार चलेगा तो आ सुख मिलेंगे जे नहीं चलेगा मौत के घाट उतार दिता जाएगा दुख क्योंकि वड्डा दुख है। संसार दे धार्मिक आगुआ ने जिन्होंने क्योंकि धर्म नाम थले गुलाम करना से उन्हें दो चीजा मनुख के सामने रख दिया स्वर्ग ते नरक तसव्वुर कर दिता। लै अत दा सुख स्वर्ग विच है अत दा दुख नरक विच। हुण देखना है बाबा कबीर जी ने यह गल किवें आख दित्ती जरा आपां इस नूं चंगी तरह विचारीए। बाबा कबीर कहिंदे कबीर सुरग नरक ते स्वर्ग ते नरक दोहां तो किनारा कर गया ना मैं स्वर्ग दी चाहत रखना ना मैं नरक तो डरना। सुरग वास नहीं बाची है स्वर्ग विच रहना मेरी कोई इच्छा नहीं डरिए ना नरक निवास। नरक विच रहना निवास करन दा मैनू कोई डर नहीं मैं दोनों चीजों तो किनारा हम काहू की कान ना कढ़ते मैं दोहां दे मोहताज नहीं। कान कढ़न दा मतलब होता है मोहताज होना ना मैं स्वर्ग दी इच्छा रखना ना मैं नरक तो रहना।
हम देखना ही है, स्वर्ग सुख है, नरक दुख है। हुण आपां इसकी परिभाषा समझेंगे, क्योंकि सुख जां दुख एक किसी वस्तु विच नहीं, किसी क्रिया विच नहीं, एक मनुख दी चाहत ते दूजे पासे मनुख दे एहसास दा एक स्वरूप है। एक कोई चीज एक लई सुख है, दूजे लई दुख है। आम रोजाना जीवन दी एग्जाम्पल है, मैं मिर्च नहीं खा सकता, मिर्च दा थोड़ा जिहा हिस्सा मेरे खाने विच आ जाए मैं परेशान हूँ, दुख है। पर जिहड़ा आदि है वो कहिंदा नहीं अज तां भोजन ही स्वाद नहीं बनिया क्योंकि करारा नहीं बनिया, उहदे लई जो सुख है। उहदा मतलब मिर्च अपने आप विच सुख जां दुख नहीं, मनुख दी चाहत ते एहसास नाल संबंध रखदी। ਤੱਤੀਆਂ ਲਵਾਂ ਤੇ ਬੈਠਣਾ ਕੋਈ ਹਰ ਇੱਕ ਲਈ ਸੁੱਖ ਥੋੜਾ ਹੋ ਸਕਦਾ, ਬੰਦ ਬੰਦ ਕਟਾਣਾ ਕੋਈ ਹਰ ਇੱਕ ਲਈ ਸੁੱਖ ਥੋੜਾ ਹੋ ਸਕਦਾ, ਪਰ ਉਹ ਹੈ ਕੋਈ ਮੁਸਕਰਾ ਦੇ। ਇਹਨਾਂ ਤੋਂ ਦੁੱਖ ਜਾਂ ਸੁੱਖ ਆਪਣੇ ਆਪ ਵਿੱਚ ਸਵਰਗ ਜਾਂ ਨਰਕ ਨਹੀਂ, ਤੇ ਫਿਰ ਕੀ ਆਖਰ ਸਵਰਗ ਜਾਂ ਨਰਕ ਕੀ ਹੈ? ਆਪਾਂ ਇੱਥੋਂ ਕੁਝ ਅੱਗੇ ਵਧਣਾ। ਹਿੰਦੂ ਨੇ, ਬ੍ਰਾਹਮਣ ਨੇ ਇਹਨੂੰ ਸਵਰਗ ਆਖ ਦਿੱਤਾ ਹੈ, ਇਸਲਾਮ ਨੇ, ਮੁਸਲਮਾਨ ਨੇ ਇਹਦਾ ਨਾਮ ਬਹਿਸ਼ਤ ਰੱਖ ਦਿੱਤਾ। ਉਹ ਉਹਨੂੰ ਬਹਿਸ਼ਤ ਕਹਿੰਦਾ, ਉਹ ਉਹਨੂੰ ਸਵਰਗ ਕਹਿੰਦਾ। ਗੁਰਬਾਣੀ ਨੇ ਵੀ ਆਖ, ਕਿਉਂਕਿ ਹਰ ਗੱਲ ਦਾ ਜਵਾਬ ਬਾਣੀ ਵਿੱਚੋਂ ਲੈਣਾ। ਗੁਰਬਾਣੀ ਕਹਿੰਦੀ ਹੈ ਕੋਈ ਬਾਦਸ਼ਾਹ ਪੇਸ਼ਤ, ਕੋਈ ਸਰਗੁੰਦੂ ਹੈ, ਕੋਈ ਇਹਨੂੰ ਬੇਸ਼ਤ ਆਖ ਕੇ ਉਹ ਇੱਛਾ ਰੱਖਦਾ ਮੈਨੂੰ ਬੇਸ਼ਤ ਮਿਲਣਾ ਚਾਹੀਦਾ। ਇਸਲਾਮ ਵਿੱਚ ਬੇਸ਼ਤ ਦੀ ਬੜੀ ਮਹਾਨਤਾ ਹੈ। ਉਹ ਕਹਿੰਦੇ ਨੇ ਜਿਹੜਾ ਪੱਕਾ ਮੁਸਲਮਾਨ ਨਹੀਂ ਉਹਨੂੰ ਬੇਸ਼ਤ ਨਹੀਂ, ਅੰਦਰ ਕਦਮ ਰੱਖਣ ਦਾ ਹੱਕ ਨਹੀਂ ਮਿਲਦਾ। ਕੇਵਲ ਤੇ ਕੇਵਲ ਚੰਗਾ ਮੁਸਲਮਾਨ ਹੀ ਬੇਸ਼ਤ ਵਿੱਚ ਜਾ ਸਕਦਾ। ਤੇ ਇਹਨਾਂ ਬ੍ਰਾਹਮਣ ਕਹਿੰਦਾ ਸਵਰਗ ਦੀ ਪ੍ਰਾਪਤੀ ਜਿਹੜੀ ਹੈ ਉਹ ਚੰਗਾ ਹਿੰਦੂ ਬਣਨ ਨਾਲ, ਬ੍ਰਾਹਮਣ ਦੀ ਇੱਛਾ ਦੇ ਮੁਤਾਬਕ ਜੀਵਨ ਗੁਜ਼ਾਰਨ ਨਾਲ ਹੁੰਦੀ। ਹੁਣ ਕਿੰਨੀ ਅਜੀਬ ਗੱਲ ਹੈ ਕਿ ਬਾਕੀ ਗੱਲਾਂ ਵਿੱਚ ਬ੍ਰਾਹਮਣ ਤੇ ਇਸਲਾਮ ਦਾ ਮੌਲਵੀ ਦੋਵਾਂ ਦਾ ਆਪਸੀ ਵਿਚਾਰ ਨਹੀਂ ਮਿਲਦਾ। ਉਹ ਰਾਮ ਕਹਿੰਦਾ ਹੈ, ਉਹ ਅੱਲਾ ਕਹਿੰਦਾ ਹੈ, ਉਹ ਅੱਲਾ ਕਹਿਣ ਵਾਲਾ ਰਾਮ ਬਿਲਕੁਲ ਨਹੀਂ ਕਹਿਣਾ ਚਾਹੁੰਦਾ, ਤੇ ਰਾਮ ਕਹਿਣ ਵਾਲਾ ਅੱਲਾ ਬਿਲਕੁਲ ਨਹੀਂ ਕਹਿਣਾ ਚਾਹੁੰਦਾ। ਉਹ ਲਫ਼ਜ਼ ਵੀ ਇੱਕ ਦੂਜੇ ਦੇ ਸਾਂਝੇ ਨਹੀਂ ਕਰਨੇ ਚਾਹੁੰਦੇ, ਤੇ ਲਫ਼ਜ਼ ਤਾਂ ਕਿਤੇ ਰਹੇ ਉਹਨਾਂ ਦਾ ਰੱਬ ਜਿਹੜਾ ਹੈ ਉਹ ਦੱਖਣ ਵਿੱਚ ਰਹਿੰਦਾ ਤੇ ਉਹਨਾਂ ਦਾ ਰੱਬ ਪੱਛਮ ਵਿੱਚ ਰਹਿੰਦਾ, ਦੋਵਾਂ ਦਾ ਆਪਸ ਵਿੱਚ ਮੇਲ ਹੀ ਕੋਈ ਨਹੀਂ। ਗੁਰੂ ਨੇ ਬਾਣੀ ਵਿੱਚ ਆਖਿਆ ਦੱਖਣ ਦੇਸ਼ ਹਰੀ ਕਾ ਵਾਸਾ ਪੱਛਮ ਅਲਹੋ ਮੁਕਾ, ਹਰੀ ਦਾ ਨਿਵਾਸ ਰੱਬ ਦਾ ਘਰ ਜਿਹੜਾ ਉਹ ਦੱਖਣ ਵਿੱਚ, ਹਿੰਦੂ ਕਹਿੰਦਾ ਬ੍ਰਾਹਮਣ। ਤੇ ਇਸਲਾਮ ਕਹਿੰਦਾ ਜਿਹੜੇ ਪਾਸੇ ਉਹਨਾਂ ਦਾ ਹਰੀ ਰਹਿੰਦਾ ਮੇਰਾ ਅੱਲਾ ਉਧਰ ਨਹੀਂ ਰਹਿ ਸਕਦਾ, ਉਹ ਤੇ ਬਿਲਕੁਲ ਉਲਟ ਹੈ। ਉਹ ਕਹਿੰਦਾ ਮੇਰਾ ਅੱਲਾ ਪੱਛਮ ਬਣ ਰਹਿੰਦਾ। ਗੁਰਬਾਣੀ ਨੇ ਕਹਿ ਦਿੱਤਾ ਉਸ ਗੱਲ ਨੂੰ, ਤਸਦੀਕ ਕਰ ਲਈ, ਦੱਖਣ ਦੇਸ਼ ਹਰੀ ਕਵਾਸਾ ਪੱਛਮ ਅੱਲੋ। ਦੋਵਾਂ ਦੇ ਨਾਮ ਵੀ ਵੱਖਰੇ ਵੱਖਰੇ, ਦੋਵਾਂ ਦੀ ਜੀਵਨ ਸ਼ੈਲੀ, ਦੋਵਾਂ ਦੀ ਖੁਰਾਕ, ਦੋਵਾਂ ਦਾ ਪਹਿਰਾਵਾ, ਹਰ ਇੱਕ ਚੀਜ਼ ਮੇਲ ਨਹੀਂ ਖਾਂਦੀ, ਵੱਖ ਵੱਖ ਨੇ। ਪਰ ਮੈਂ ਰੁਕਣਾ ਚਾਹੁੰਦਾ, ਜੇ
ਹਰ ਚੀਜ਼ ਇਸਲਾਮ ਦੀ ਤੇ ਬ੍ਰਾਹਮਣਿਜ਼ਮ ਦੀ ਵੱਖਰੀ ਹੈ, ਮੇਲ ਨਹੀਂ ਖਾਂਦੀ। ਤਾਂ ਕੀ ਕਾਰਨ ਹੈ ਆ ਸਵਰਗ ਤੇ ਨਰਕ ਵਿੱਚ ਮੇਲ ਖਾਂਦੀ ਹੈ? ਇੱਥੇ ਵੱਖ ਵੱਖ ਨੇ। ਆਪਣੀ ਤੁੱਕ ਆਈ ਸੀ ਗੁਰਬਾਣੀ, ਬਾਬਾ ਕਬੀਰ ਜੀ ਦੀ ਤੁੱਕ ਸੀ। ਆਪਣੀ ਪਸੰਦ ਦੇ ਅਸਥਾਨ ਦੇ ਵੀ ਰੱਖ ਲਏ, ਆਪਣੇ ਸੁੱਖਾਂ ਦੇ ਟਿਕਾਣੇ ਦੇ ਵੀ ਦੋ ਨਾਂ ਰੱਖ ਲਏ। ਇੱਕ ਨੇ ਆਖ ਦਿੱਤਾ ਮੇਰੇ ਸੁੱਖਾਂ ਦਾ ਘਰ ਜਿਹੜਾ ਹੈ ਉਹ ਸਵਰਗ ਹੈ, ਤੇ ਦੂਜੇ ਨੇ ਆਖਿਆ ਮੇਰੇ ਸੁੱਖਾਂ ਦਾ ਘਰ ਜਿਹੜਾ ਹੈ ਉਹ ਬੇਸ਼ਤ ਹੈ। ਕੋਈ ਬਾਛੇ ਪੇਸ਼ਦ, ਕੋਈ ਸੁਰਗਿੰਦੂ, ਕੋਈ ਉਹਨੂੰ ਸੁਰਗ ਆਖਣ ਲੱਗ ਪਿਆ, ਕੋਈ ਉਹਨੂੰ ਬੇਸ਼ਤ ਆਖਣ ਲੱਗ ਪਿਆ। ਮੈਂ ਚੱਲ ਅੱਜ ਇਸ ਸਲੋਕ ਵਿੱਚੋਂ ਬਹੁਤ ਕੁਝ ਲੱਭਣਾ ਹੈ, ਵੱਖਰੇ ਵੱਖਰੇ ਨੇ ਪਰ ਜ਼ਰਾ ਦੋਹਾਂ ਨੂੰ, ਮੌਲਵੀ ਨੂੰ, ਕਾਜ਼ੀ ਨੂੰ ਤੇ ਬ੍ਰਾਹਮਣ ਨੂੰ ਆਹੋ ਸਾਹਮਣੇ ਬਿਠਾ ਲਓ ਤੇ ਉਹਨੂੰ ਆਖੋ ਵੀ ਭਰਾ ਤੇਰਾ ਅੱਲਾ ਤੇ ਤੇਰਾ ਰਾਮ ਤਾਂ ਵੱਖ ਵੱਖ ਹੈ, ਉਹਨਾਂ ਦਾ ਟਿਕਾਣਾ ਵੀ ਵੱਖ ਵੱਖ। ਤੂੰ ਆਪਣੇ ਸੁੱਖਾਂ ਦੇ ਘਰ ਦਾ ਨਾਮ ਵੀ ਵੱਖਰਾ ਵੱਖਰਾ ਰੱਖ ਲਿਆ, ਇੱਕ ਦਾ ਨਾਮ ਬਹਿਸ਼ਤ ਹੈ, ਇੱਕ ਦਾ ਨਾਮ ਸਵਰਗ ਹੈ, ਵੱਖਰੇ ਵੱਖਰੇ। ਪਰ ਇੱਕ ਸਵਾਲ ਕਰਿਓ, ਆਖਿਓ ਹੇ ਬ੍ਰਾਹਮਣ ਤੂੰ ਦੱਸੇਗਾ ਜਿਸ ਨੂੰ ਤੂੰ ਸਵਰਗ ਆਖਣਾ ਹੈ ਉੱਥੇ ਕੀ ਮਿਲਦਾ, ਉੱਥੇ ਹੈ ਕੀ? ਆਖਰ ਸੁੱਖ ਹੈ ਤਾਂ ਸੁੱਖ ਕਿਹੜੇ ਦਾ ਰੁਕਣਾ ਪਏਗਾ? ਸੁੱਖ ਜੇ ਹੈ ਜਿੰਨਾ ਸੁੱਖਾਂ ਲਈ ਮਨੁੱਖ ਨੇ ਸਵਰਗ ਦੀ ਤਾਂ ਇੱਛਾ ਰੱਖਣੀ ਹੈ, ਤਾਂ ਇਹ ਦੱਸ ਸਵਰਗ ਵਿੱਚ ਸੁੱਖ ਕੀ ਨੇ? ਬ੍ਰਹਮ ਹੁਣ ਉੱਥੇ ਬ੍ਰਾਹਮਣ ਕੀ ਆਖੇਗਾ ਕਿ ਸਵਰਗ ਦਾ ਰਾਜਾ ਇੰਦਰ ਹੈ? ਪੜ੍ਹ ਕੇ ਦੇਖ ਲਓ, ਸਵਰਗ ਦਾ ਰਾਜਾ ਇੰਦਰ ਹੈ, ਬੜਾ ਸੁੱਖਾਂ ਦਾ ਸਮਾਨ ਹੈ ਉੱਥੇ, ਤੇ ਸਮਾਨ ਕੀ ਹੈ? ਉੱਥੇ ਅਪੱਛਰਾਂ ਨਾਚ ਕਰਦੀਆਂ ਨੇ। ਪੜ੍ਹ ਲਓ ਸਵਰਗ ਵਿੱਚ ਕੀ ਹੈ, ਪੱਛੜਾ ਨਾਸ਼ ਕਰਦੀਆਂ ਨੇ। ਜਿਉਂ ਜਿਉਂ ਤੁਸੀਂ ਉਸ ਇਤਿਹਾਸ ਨੂੰ, ਸਵਰਗ ਦੇ ਇੰਦਰ ਰਾਜੇ ਦੇ ਇਤਿਹਾਸ ਨੂੰ ਪੜ੍ਹੋਗੇ ਤੁਹਾਨੂੰ ਪਤਾ ਲੱਗੇਗਾ ਕਿ ਉਹਦੇ ਨਾਲ ਸੰਬੰਧ ਰੱਖਣ ਵਾਲੇ ਨਾਚ ਕਰਨ ਵਾਲੀਆਂ ਔਰਤਾਂ ਵਿੱਚੋਂ ਸਭ ਤੋਂ ਮੁੱਖੀ ਔਰਤ ਦਾ ਨਾਮ ਉਰਵਸੀ ਹੈ, ਪੱਛੜਾ, ਜਿਹੜੀ ਉਹਦੇ ਦਰਬਾਰ ਵਿੱਚ ਨਾਚ ਕਰਕੇ ਉਸਨੂੰ ਲਿਜਾਉਂਦੀ ਹੈ। ਆ ਜਿਹਨੂੰ, ਜਿਸ ਰਚਨਾ ਨੂੰ, ਜਿਸ ਬਾਣੀ ਨੂੰ ਤੁਹਾਡੇ ਅੰਮ੍ਰਿਤ ਦਾ ਹਿੱਸਾ ਬਣਾ ਦਿੱਤਾ ਗਿਆ, ਚੌਪਈ, ਇਹ ਚੌਪਈ ਦੀ ਜਿਹੜੀ ਰਚਨਾ ਹੈ ਨਾ, ਜਿੱਥੋਂ ਸ਼ੁਰੂ ਹੁੰਦੀ ਹੈ ਚਰਿੱਤਰੋਪਖਿਆਨ, ਉਹਦਾ ਸੰਬੰਧ ਹੀ ਸਵਰਗ ਦੇ ਰਾਜੇ ਇੰਦਰ ਰਾਜੇ ਦੇ ਦਰਬਾਰ ਦਾ ਦ੍ਰਿਸ਼ ਹੈ। ਪੜ੍ਹ ਕੇ ਦੇਖ ਲਓ, ਮੈਂ ਤਾਂ ਉਹੀ ਅਰਜ਼ ਕਰਨਾ, ਉਹ ਗੱਲ ਕਹਿਣਾ ਚਾਹੁੰਦਾ ਜਿਹੜੀਆਂ ਮੈਂ ਮੇਰੇ ਸਾਹਮਣੇ ਆ ਚੁੱਕੀਆਂ ਨੇ, ਪੜ੍ਹ ਕੇ ਦੇਖ ਲਓ। ਚਰਿੱਤਰੋਪਖਿਆਨ ਦਾ ਆਰੰਭ ਦਾ ਪਹਿਲਾ ਹੈ ਇਤਿਹਾਸ, ਪਹਿਲਾ ਚਰਿੱਤਰ ਜਿਹੜਾ ਉਹ ਸ਼ੁਰੂ ਹੀ ਇੱਥੋਂ ਹੁੰਦਾ ਹੈ, ਇੰਦਰ ਰਾਜੇ ਦੇ ਦਰਬਾਰ ਵਿੱਚ ਨਾਚ ਕਰਨ ਵਾਲੀ ਇੱਕ ਅਪੱਛੜਾ, ਉਸੇ ਦਾ ਹਿੱਸਾ ਅੱਗੇ ਜਾ ਕੇ ਚੌਪਈ
ਉੱਥੇ ਪਛੜਾ ਨਾਚ ਕਰਦੀਆਂ ਨੇ। ਉੱਥੇ ਸ਼ਰਾਬ ਦੇ ਦੌਰ ਚੱਲਦੇ ਨੇ। ਇਹ ਸਵਰਗ ਬ੍ਰਾਹਮਣ ਆਪ ਲਿਖਦਾ, ਤੁਸੀਂ ਪੜ੍ਹ ਸਕਦੇ ਤੇ ਬੇਸ਼ੱਕ ਨਾ ਸਮਾਂ ਹੋਵੇ ਤੇ ਤੁਸੀਂ ਨੇੜੇ ਵਿਚਿੱਤਰ ਨਾਟਕ ਜਿਹਨੂੰ ਅੱਜ ਕੱਲ੍ਹ ਦਸਮ ਗ੍ਰੰਥ ਵੀ ਆਖਿਆ ਜਾਂਦਾ ਉਹਦੇ ਵਿੱਚ ਵੀ ਪੜ੍ਹ ਸਕਦੇ। ਪਰ ਸੋਚਣੇ ਸਵਰਗ ਵਿੱਚ ਇਹ ਨਿਸ਼ਾਨੀ ਇਹ ਸੁੱਖ ਨੇ, ਸ਼ਰਾਬ ਤੇ ਅਪਸ਼ਰਾ ਦਾ ਔਰਤਾਂ ਦਾ ਨਾਚ। ਚਲੋ ਛੱਡ ਦੇ ਤੇ ਗਲਤ ਹੋ ਸਕਦਾ। ਹੁਣ ਬੇਸ਼ਤ ਵਾਲੇ ਕਾਜ਼ੀ ਕੋਲ ਚਲੇ ਜਾ, ਮੈਂ ਚਾਹੁੰਦਾ ਅਸੀਂ ਗੁਰਬਾਣੀ ਵਿੱਚ ਜੋ ਕੁਝ ਹੈ ਉਹਦੀ ਅੰਤਰੀ ਵੀ ਭਾਵ ਨੂੰ ਸਮਝੀਏ। ਹੁਣ ਤੁਸੀਂ ਕਾਜ਼ੀ ਕੋਲ ਚਲੇ ਜਾਓ, ਉਹਦੇ ਕੋਲ ਪੁੱਛੋ ਵੀ ਜਿਸ ਬੇਸ਼ਤ ਦੀ ਤੂੰ ਗੱਲ ਕਰਨਾ ਹੈ, ਪੱਕਾ ਮੁਸਲਮਾਨ ਬਣਨ ਨਾਲ, ਨਿਮਾਜ਼ੀ ਬਣਨ ਨਾਲ ਜਿਸ ਨੂੰ ਬਹਿਸ਼ਤ ਮਿਲਦਾ ਹੈ, ਤਾਂ ਦੱਸਦੇ ਸਹੀ ਨੂੰ ਬਹਿਸ਼ਤ ਵਿੱਚ ਮਿਲਦਾ ਕੀ ਸੁੱਖ ਹੈ ਬਹਿਸ਼ਤ ਵਿੱਚ। ਉਹ ਬਹਿਸ਼ਤ ਦੀ ਜਦੋਂ ਤਸਵੀਰ ਤੁਹਾਡੇ ਸਾਹਮਣੇ ਰੱਖੇਗਾ, ਤੁਸੀਂ ਉਹਦੇ ਕੋਲ ਪੁੱਛੋ, ਉਹ ਆਖੇਗਾ ਉੱਥੇ ਸੁਰਖ ਸ਼ਰਾਬ ਦਾ ਚਸ਼ਮਾ ਵਗਦਾ ਹੈ, ਉਹ ਵੀ ਸ਼ਰਾਬ ਕਹਿ ਰਿਹਾ ਹੈ, ਇਹ ਵੀ ਸ਼ਰਾਬ ਕਹਿ ਰਿਹਾ ਹੈ। ਆਹ ਗੱਲ ਮਿਲਦੀ ਹੈ, ਅੱਲਾਹ ਤੇ ਰਾਮ ਨਹੀਂ ਮਿਲਦੇ, ਉਹਨਾਂ ਦੇ ਟਿਕਾਣੇ ਨਹੀਂ ਮਿਲਦੇ, ਪਰ ਆਹ ਗੱਲ ਸਵਰਗ ਤੇ ਬੇਸ਼ਤ ਦੀ ਬਿਲਕੁਲ ਮਿਲਦੀ ਹੈ। ਉਹ ਕਹਿੰਦਾ ਹੈ ਇੰਦਰ ਰਾਜੇ ਦੇ ਦਰਬਾਰ ਵਿੱਚ ਸ਼ਰਾਬ ਦੇ ਦੌਰ ਚੱਲਦੇ ਨੇ, ਉੱਥੇ ਉਰੂਸੀ ਨਾਚ ਨਾਚ ਕਰਦੇ ਨੇ, ਪਛੜਾ ਮਿਲਦੀ ਹੈ। ਤੇ ਕਾਜ਼ੀ ਕਹਿੰਦਾ ਹੈ ਉੱਥੇ ਸੁਰਖ ਸ਼ਰਾਬ ਦਾ ਚਸ਼ਮਾ ਹੈ, ਖੁੱਲੀ ਸ਼ਰਾਬ ਮਿਲਦੀ, ਉੱਥੇ ਹੂਰਾਂ ਤੇਰੀ ਸੇਵਾ ਲਈ ਹਮੇਸ਼ਾ ਹਾਜ਼ਰ ਹੈ। ਗੱਲ ਤੇ ਮਿਲ ਗਈ, ਦੋਵਾਂ ਦੀ ਗੱਲ ਇੱਕੋ ਹੋ ਗਈ। ਸਵਰਗ ਵਿੱਚ ਵੀ ਉਹ ਕੁਝ ਹੈ, ਬਹਿਸ਼ਤ ਵਿੱਚ ਵੀ ਉਹ ਕੁਝ ਹੈ। ਹੁਣ ਮੈਂ ਪਹਿਲੇ ਜਿੱਥੋਂ ਚੱਲਿਆ ਸਦਨਾ ਉਸ ਗੱਲ ਨੂੰ ਜੋੜਨਾ ਚਾਹੁੰਦਾ ਕਿ ਇਹਦਾ ਮਤਲਬ ਜਿਹੜਾ ਸ਼ਰਾਬ ਪੀਣ ਵਾਲਾ ਹੈ ਉਹਦੇ ਲਈ ਸ਼ਰਾਬ ਸੁੱਖ ਹੈ ਨਾ, ਹਰ ਕੋਈ ਤਾਂ ਸ਼ਰਾਬ ਸੁੱਖ ਨਹੀਂ। ਅੱਜ ਕੱਲ੍ਹ ਪੰਜਾਬ ਦੀ ਧਰਤੀ ਨਸ਼ਿਆਂ ਦੇ ਚੱਲਦੇ ਹੋਏ ਦਰਿਆ ਦਾ ਦਿਨ ਰਾਤ ਹਰ ਕੋਈ ਫਿਕਰ ਪਿਆ ਹੋਇਆ, ਫਿਕਰ ਪਿਆ, ਚਿੰਤਾ ਬਣੀ ਹੋਈ ਹੈ। ਇਹਦਾ ਮਤਲਬ ਸੁੱਖ ਨਹੀਂ, ਕੋਈ ਬਰਬਾਦ ਹੋ ਰਿਹਾ। ਜਿਸ ਚੀਜ਼ ਦੇ ਵਿੱਚ ਕਿਸੇ ਦੀ ਬਰਬਾਦੀ ਹੈ ਉਹਨੂੰ ਸੁੱਖ ਤੇ ਨਹੀਂ ਆਖਿਆ ਜਾ ਸਕਦਾ। ਜਿਹਦਾ ਘਰ ਬਰਬਾਦ ਹੋਇਆ ਹੈ ਉਹਦੇ ਕੋਲੋਂ ਪੁੱਛੋ ਸੁੱਖ ਹੈ ਕਿ ਦੁੱਖ ਹੈ। ਇਹਦਾ ਮਤਲਬ ਸ਼ਰਾਬ ਆਪਣੇ ਆਪ ਵਿੱਚ ਸੁੱਖ ਜਾਂ ਦੁੱਖ ਨਹੀਂ, ਚਾਹਤ ਤੇ ਨਿਰਭਰ ਕਰਦੀ ਹੈ। ਜਿਹਨੂੰ ਸ਼ਰਾਬ ਦੀ ਚਾਹਤ ਹੈ ਉਹਨੂੰ ਸ਼ਰਾਬ ਦੀ ਬੋਤਲ ਦੇ ਦਿਓ, ਵੋਟਾਂ ਪੈਂਦੀਆਂ ਨੇ ਤੁਹਾਡੇ ਸਾਹਮਣੇ। ਮੈਂ ਹਰ ਗੱਲ ਦੀ ਐਗਜ਼ਾਮਪਲ ਦੇਣਾ ਚਾਹੁੰਦਾ। ਅੱਜ ਵੋਟਾਂ ਖਰੀਦਦੇ ਨੇ ਕਿਸ ਚੀਜ਼ 'ਤੇ? ਸ਼ਰਾਬ ਦੀ ਬੋਤਲ 'ਤੇ। ਪੰਜਾਬ ਦਾ ਵੋਟਰ ਜਿਹੜਾ, ਹਿੰਦੁਸਤਾਨ ਦਾ ਵੋਟਰ ਜਿਹੜਾ, ਉਹ ਸ਼ਰਾਬ 'ਤੇ ਆਪਣਾ ਭਵਿੱਖ ਵੇਚ ਦਿੰਦਾ। ਚੰਗੀ ਲੱਗਦੀ ਤਾਂ ਹੀ ਨਾ, ਇਹਦਾ ਮਤਲਬ ਸ਼ਰਾਬ ਦੀ ਬੋਤਲ ਉਹਨੂੰ ਚੰਗੀ ਲੱਗਦੀ ਹੈ, ਉਹਦੀ ਚਾਹਤ ਹੈ। ਤੇ ਜਿਹੜਾ ਪੀਂਦਾ ਹੈ, ਜਿਹੜਾ ਬਰਬਾਦ ਘਰ ਹੋ ਰਿਹਾ, ਉਹ ਦਿਨ ਰਾਤ ਚਿੰਤਾ ਵਿੱਚ ਹੈ, ਸਾਡੇ ਬੱਚੇ ਬਰਬਾਦ ਹੋ ਰਹੇ, ਉਹਨਾਂ ਦਾ ਭਵਿੱਖ ਬਰਬਾਦ ਹੋ ਰਿਹਾ। ਹੁਣ ਦੱਸੋ, ਸ਼ਰਾਬ ਸੁੱਖ ਹੋਇਆ ਜਾਂ ਦੁੱਖ ਹੋਇਆ? ਸ਼ਰਾਬ ਸੁੱਖ ਨਹੀਂ ਜਾਂ ਦੁੱਖ ਨਹੀਂ, ਚਾਹਤ ਦਾ ਮਸਲਾ ਹੈ। ਜਿਹਨੂੰ ਚਾਹਤ ਹੈ, ਹੁਣ ਰੁਕੋ, ਸਵਰਗ ਵਿੱਚ ਵੀ ਸ਼ਰਾਬ ਮਿਲਦੀ ਹੈ, ਬਹਿਸ਼ਤ ਵਿੱਚ ਵੀ ਸ਼ਰਾਬ ਮਿਲਦੀ, ਚਾਹਤ ਤੇ ਨਿਰਭਰ ਹੈ। ਇਹਦਾ ਮਤਲਬ ਜਿੰਨੇ ਸਵਰਗ ਵਿੱਚ ਜਾਣਾ ਚਾਹੁੰਦੇ ਨੇ, ਭਾਵੇਂ ਬਹਿਸ਼ਤ ਵਿੱਚ ਜਾਂ ਸਵਰਗ ਵਿੱਚ,
ਉਹ ਸਾਰੇ ਸ਼ਰਾਬ ਦੀ ਚਾਹਤ ਰੱਖਦੇ ਨੇ। ਜ਼ਰਾ ਰੁਕਣਾ, ਕੀ ਉਹ ਸ਼ਰਾਬ ਦੀ ਚਾਹਤ ਰੱਖਦੇ ਨੇ? ਅਸੀਂ ਤਾਂ ਹਰ ਇੱਕ ਨੂੰ ਕਹੀ ਜਾਂਦੇ ਹਾਂ ਫਲਾਣਾ ਸਵਰਗਵਾਸੀ ਹੈ ਜੀ। ਸਾਡੀ ਨਿਗਾਹ ਵਿੱਚ ਕੋਈ ਚਲਾ ਜਾਣ ਵਾਲਾ ਜਿਹੜਾ ਹੈ, ਕੋਈ ਵਿਛੜ ਜਾਣ ਵਾਲਾ ਜਿਹੜਾ ਹੈ, ਉਹਨੂੰ ਅਸੀਂ ਕੀ ਆਖਦੇ ਹਾਂ? ਸਵਰਗਵਾਸੀ। ਸਵਰਗ ਸ਼ਰਾਬ ਹੈ। ਤੁਸੀਂ ਇਹ ਫੈਸਲਾ ਕਰ ਲਿਆ ਕਿ ਜਾਣ ਵਾਲਾ ਸ਼ਰਾਬ ਦੀ ਚਾਹਤ ਰੱਖਦਾ ਹੈ? ਇੱਥੇ ਮਸਲੇ ਜਿਹੜਾ ਦਸਮ ਗ੍ਰੰਥ ਜਿਹਨੂੰ ਕਹਿੰਦੇ ਨਾ, ਪਚੱਤਰ ਨਾਟਕ, ਉੱਥੇ ਪੜ੍ਹ ਕੇ ਦੇਖੋ। ਉਹਨਾਂ 'ਤੇ ਭਗਵਾਨ ਰਾਜ ਨੂੰ ਭਗਵਾਨ ਆਖਦੇ ਨੇ, ਉਸ ਰਾਮ ਨਾਲ ਵੀ ਸਵਰਗ ਜੋੜ ਦਿੱਤਾ। ਇਹਦਾ ਮਤਲਬ ਸਵਾ ਭਗਵਾਨ ਰਾਮ ਵੀ ਸ਼ਰਾਬ ਦੀ ਚਾਹਤ ਰੱਖਦੇ ਸਨ। ਸੁਰਗਵਾਸ ਰਗਵਰ ਕਰਾ ਸਗਰੀ ਪੁਰੀ ਸਮੇਤ। ਉਹਦੀ ਕਥਾ ਰਾਮ ਕਥਾ ਜੁਗ ਜੁਗ ਅਟਲ। ਸਾਡੇ ਲੋਕ ਸੰਪਰਦਾਇ ਜਿਹੜੇ ਨੇ ਅਜੇ ਤੱਕ ਰਹਿਰਾਸ ਵਿੱਚ, ਆਪਣੀ ਰਹਿਰਾਸ ਵਿੱਚ ਵੀ ਇਹ ਪੜ੍ਹੀ ਜਾਂਦੇ ਨੇ, ਰਾਮ ਕਥਾ ਜੁਗ ਜੁਗ ਅਟਲ। ਸਭ ਤੋਂ ਭਗਤ ਨੇ ਸੁਰਗਵਾਸ ਰਗਵਰ ਕਰਾ, ਸੁਰਗਵਾਸ ਰਗਵਰ ਕਰਾ ਸਗਰੀ ਪੁਰੀ ਸਮੇਤ। ਰਾਮ ਹੈ ਉਹ ਸਵਰਗ ਵਿੱਚ ਗਿਆ, ਉਹਨੇ ਸਵਰਗ ਵਿੱਚ ਰੱਖੀ, ਉਹਨੂੰ ਸ਼ਰਾਬ ਚੰਗੀ ਲੱਗਦੀ ਸੀ, ਉਹਨੇ ਇੱਛਾ ਕੀਤੀ ਉੱਥੇ ਖਾਈ ਸ਼ਰਾਬ, ਤੇ ਉਹਨੇ ਆਪਣੀ ਪੂਰੀ ਜਿੰਨੇ ਨਾਲ ਲੈ ਕੇ ਗਿਆ ਆਪਣੀ ਰਈਅਤ ਨੂੰ, ਉਹਨਾਂ ਨੂੰ ਵੀ ਸ਼ਰਾਬ ਦੇ ਟਿਕਾਣੇ 'ਤੇ ਪਹੁੰਚਾਇਆ। ਸੋਚਿਓ, ਇਹ ਫੈਸਲੇ ਮੇਰੇ ਨਹੀਂ, ਗੁਰਬਾਣੀ ਦੇ ਨੇ, ਸਾਨੂੰ ਸੋਚਣਾ ਪਏਗਾ। ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਿੱਖ ਹੈ, ਕਿਉਂ ਇਹ ਲਫਜ਼ ਆਖੇ ਗਏ ਨੇ ਕਿ ਸੁਰਗ ਨਰਕ ਤੇ ਮੈਂ ਰਿਹਾ ਸਤਿਗੁਰ ਕੇ ਪ੍ਰਸਾਦ ਆ, ਗੁਰੂ ਦੀ ਕਿਰਪਾ ਕੀ ਹੈ? ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਿੱਖ ਹੈ, ਉਹਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਆਖ ਦਿੱਤਾ, ਸਮਝਾ ਦਿੱਤਾ, ਜਿਤ ਪੀਤੇ ਮਤ ਦੂਰ ਹੋਏ ਬਰਲ ਪਾਵੇ, ਉਹ ਸਵਰਗ 'ਚ ਨਹੀਂ ਜਾਣਾ ਚਾਹੁੰਦਾ, ਉੱਥੇ ਸ਼ਰਾਬ ਹੈ, ਇਉਂ ਨਹੀਂ ਜਾਣਾ ਚਾਹੁੰਦਾ, ਕਿਉਂਕਿ ਉਹਨੂੰ ਗੁਰੂ ਨੇ ਸਮਝਾ ਦਿੱਤਾ ਦੂਰ ਹੋਏ ਬਲ ਪਾਵੇ, ਆਪਣਾ ਪਰਾਇਆ ਨਾ ਪਛਾਣੀ ਕਸਮਤ ਪੱਕੇ। ਕਹਿੰਦਾ ਮੈਂ ਕੀ ਕਰਨਾ ਸੁਰਗ ਵਿੱਚ ਜਾ ਕੇ, ਉੱਥੇ ਤਾਂ ਹੈ ਹੀ, ਮੈਂ ਕੀ ਕਰਨਾ ਬੇਸ਼ਤ ਵਿੱਚ ਜਾ ਕੇ, ਉੱਥੇ ਤਾਂ ਹੈ ਹੀ ਸ਼ਰਾਬ। ਪਰ ਜਿਹੜਾ ਪੜ੍ਹੇਗਾ ਰਾਮ ਕਥਾ ਜੋ ਜੋ ਗੁਰਦਾਲ ਸਭ ਕੁਛ ਸੁਰਗਵਾਸ ਰਗਵਰ ਕਰਾ, ਜਿਹੜਾ ਆਖੇਗਾ ਮੇਰਾ ਰਾਮ ਵੀ ਉਸ ਸ਼ਰਾਬ ਖਾਣੇ ਦੇ ਘਰ ਵਿੱਚ ਜਾਣ ਲਈ ਤਿਆਰ ਹੈ, ਉਹ ਤਾਂ ਆਪਣੇ ਆਪ ਜਾਏਗਾ। ਦੋਵਾਂ ਗ੍ਰੰਥਾਂ ਦੀ ਅਗਵਾਈ ਦਾ ਫਰਕ, ਇਹ ਦੋਨੋਂ ਚੀਜ਼ਾਂ ਗ੍ਰੰਥਾਂ ਵਿੱਚ ਪੜ੍ਹ ਸਕਦੇ। ਬੜੀ ਅਜੀਬ ਗੱਲ ਹੈ, ਜਿੰਦਾ ਗੁਰੂ ਇਹ ਗੱਲ ਆਖੇਗਾ, ਪਰਤ੍ਰਿਆ ਰੂਪ ਨਾ ਪੇਖੈ ਨੇਤਰ, ਸਾਧ ਕੀ ਟੈ ਸੰਤ ਸੰਗ ਹੇਤ, ਉਹ ਤੇ ਕਹੇਗਾ ਮੈਂ ਸਵਰਗ ਵਿੱਚ ਨਹੀਂ ਜਾਣਾ, ਉੱਥੇ ਪਛਾਣੇ ਮੈਂ ਕੀ ਕਰਨਾ, ਉਹ ਕਹੇਗਾ ਮੈਂ ਵਿਸ਼ਵ ਵਿੱਚ ਨਹੀਂ ਜਾਣਾ, ਉੱਥੇ ਹੋਰਾਂ ਨੇ, ਮੈਂ ਕੀ ਕਰਨਾ, ਮੈਂ ਨਹੀਂ ਜਾਣਾ। ਪਰ ਜਿਹੜਾ ਉਹ ਗ੍ਰੰਥ ਪੜ੍ਹੇਗਾ ਤੇ ਉਹਦੇ ਉੱਤੇ ਵਿਸ਼ਵਾਸ ਕਰੇਗਾ ਤੇ ਉਹਦੀਆਂ ਰਚਨਾਵਾਂ ਪੜ੍ਹੇਗਾ ਜਿਹਦੇ ਵਿੱਚ ਇਹ ਆਖਿਆ ਜਾਂਦਾ ਹੋਵੇ ਕਿ ਸ੍ਰੀ ਤੋਂ ਪਖਿਆਣ ਦਾ ਆਰੰਭ ਹੀ ਇਹ ਪੱਛੜਾਂ ਤੋਂ ਹੁੰਦਾ, ਤੇਰੀਆਂ ਰਚਨਾਵਾਂ ਦੇ, ਤੇਰਾ ਤਾਂ ਅੰਮ੍ਰਿਤ ਵੀ ਪੱਛੜਾਂ ਦੀਆਂ ਰਚਨਾਵਾਂ ਨਾਲ ਬਣਦਾ, ਫਿਰ ਕੀ ਹੋਵੇਗਾ? ਦੋਵਾਂ ਦਾ ਫਰਕ ਪੈ ਗਿਆ, ਦੋਨੋਂ ਚੀਜ਼ਾਂ ਪੜ੍ਹ ਕੇ ਦੇਖ ਲਓ। ਔਰ ਅੱਜ ਦਾ ਇਹ ਬਾਬਾ ਕਬੀਰ ਜੀ ਦਾ ਸਲੋਕ ਇੱਕ ਗੱਲ ਨੂੰ ਬੜਾ ਸਪਸ਼ਟ ਕਰ ਰਿਹਾ, ਉਹ ਇਹ ਕਿ ਸਵਰਗ ਤੇ ਨਰਕ ਨੂੰ ਦੋਵਾਂ ਚੀਜ਼ਾਂ ਤੋਂ ਬਚਣ ਦਾ ਕਾਰਨ ਇੱਕੋ ਹੀ ਹੈ। ਉਹ ਕਹਿੰਦਾ ਨਰਕ ਤੋਂ ਮੈਂ ਆਪੇ ਬਚ ਗਿਆ ਜਦੋਂ ਮੈਂ ਉਸ ਦੁੱਖ ਵਿੱਚ ਨਾ ਪਿਆ,
ਸਵਰਗ ਤੇ ਮੈਂ ਇਸ ਲਈ ਨਹੀਂ ਜਾਣਾ ਚਾਹੁੰਦਾ ਕਿਉਂਕਿ ਉੱਥੋਂ ਦੀ ਵਰਤਾਵਾ ਤੇ ਉੱਥੇ ਜੋ ਕੁਛ ਮਿਲਦਾ ਹੈ ਉਹ ਮੈਨੂੰ ਪਸੰਦ ਨਹੀਂ। ਮੇਰੇ ਗੁਰੂ ਨੇ ਮੈਨੂੰ ਸਮਝਾ ਦਿੱਤਾ ਹੈ ਵੀ ਇਹ ਚੀਜ਼ਾਂ ਤੇਰੇ ਮਤਲਬ ਦੀਆਂ ਨਹੀਂ। ਹੁਣ ਆਪੇ ਕਬੀਰ ਛੱਡੇਗਾ, ਉਹਨੇ ਆਪਣੀ ਜ਼ਬਾਨੋਂ ਇਹ ਗੱਲ ਕਹਿ ਦਿੱਤੀ। ਕਹਿਣ ਲੱਗਾ ਜਿਹਨੂੰ ਬਾਬਾ ਕਬੀਰ ਪ੍ਰਵਾਨ ਨਹੀਂ ਕਰਦੇ ਜੋ ਕੁਝ ਬਹਿਸ਼ਤ ਵਿੱਚ ਜੋ ਕੁਝ ਸਵਰਗ ਵਿੱਚ ਹੁੰਦਾ ਹੈ ਜਿਹਨੂੰ ਬਾਬਾ ਕਬੀਰ ਪ੍ਰਵਾਨ ਨਹੀਂ ਕਰਦੇ ਕਿਉਂ ਨਹੀਂ ਕਰ ਰਿਹਾ ਇਹ ਦੇਖ ਸੰਜੀਤ ਦਾ ਜਦੋਂ ਵਿਆਹ ਹੁੰਦਾ ਹੈ ਵਿਚਿੱਤਰ ਨਾਟਕ ਦੇ ਮੁਤਾਬਕ ਉੱਥੇ ਬੇਸਵਾਵਾਂ ਦੇ ਨਾਚ ਹੁੰਦੇ ਨਾਚ ਤੋਂ ਬਾਅਦ ਜਦੋਂ ਖਾਣੇ ਦੇ ਹਾਲ ਵਿੱਚ ਉਸ ਥਾਂ 'ਤੇ ਜਾਂਦੇ ਨੇ ਅਤੇ ਉੱਥੇ ਲਿਖਿਆ ਹੋਇਆ ਕਿ ਅਰਜਨ ਅਤੇ ਕ੍ਰਿਸ਼ਨ ਰੱਜ ਕੇ ਸ਼ਰਾਬ ਪੀਂਦੇ ਸ਼ਰਾਬ ਦੇ ਨਸ਼ੇ ਵਿੱਚ ਕ੍ਰਿਸ਼ਨ ਅਰਜਨ ਨੂੰ ਆਖਦੇ ਨੇ ਕਹਿੰਦੇ ਨੇ ਬ੍ਰਹਮਾ ਬੜੀ ਵੱਡੀ ਅਵਗਿਆ ਕੀਤੀ ਸੀ ਬੜੀ ਗਲਤੀ ਕਰੀ ਉਹਨੇ ਸੱਤ ਸਮੁੰਦਰ ਪਾਣੀ ਦੇ ਬਣਾ ਦਿੱਤੇ ਨੇ ਕੀ ਲੋੜ ਸੀ ਇੰਨੇ ਪਾਣੀ ਦੀ ਇੱਕ ਇੱਕ ਸਮੁੰਦਰ ਸ਼ਰਾਬ ਦਾ ਬਣਾ ਦਿੱਤਾ ਇਹ ਥੋੜ੍ਹੀ ਦੂਰ ਹੋ ਜਾਂਦੀ ਕਹਿੰਦਾ ਪੜ੍ਹ ਸਕਦੇ ਮੈਂ ਪੜ੍ਹਾ ਸਕਦਾ ਪਤਾ ਲੱਗੇ ਸਵਰਗ ਤੇ ਨਰਕ ਕੀ ਕਿਸ ਲਈ ਬਾਬਾ ਕਬੀਰ ਨੇ ਦੋਹਾਂ ਨੂੰ ਛੱਡਿਆ ਕਹਿੰਦਾ ਕਿ ਹੇ ਅਰਜਨ ਕਿਹੜੀ ਅਜੀਬ ਗੱਲ ਹੈ ਸੱਤ ਸਮੁੰਦਰ ਸ਼ਰਾਬ ਦੇ ਸੱਤ ਸਮੁੰਦਰ ਪਾਣੀ ਦੇ ਬਣਾ ਦਿੱਤੇ ਇੰਨੇ ਪਾਣੀ ਦੀ ਕੀ ਲੋੜ ਸੀ ਇੱਕ ਸਮੁੰਦਰ ਸ਼ਰਾਬ ਦਾ ਬਣਾ ਦਿੱਤਾ ਥੋੜ੍ਹੀ ਦੂਰ ਹੋ ਜਾਂਦੀ ਤੇ ਅਰਜਨ ਅੱਗੋਂ ਜਵਾਬ ਦਿੰਦਾ ਕਹਿੰਦਾ ਉਹ ਮੂਰਖ ਬ੍ਰਾਹਮਣ ਕੀ ਜਾਣੇ ਕਿ ਸ਼ਰਾਬ ਦੀ ਕੀ ਵੈਲਿਊ ਹੈ ਬਕਾਇਦਾ ਉੱਥੇ ਇਹ ਲਫ਼ਜ਼ ਲਿਖੇ ਹੋਏ ਤੁਸੀਂ ਵੀ ਪੜ੍ਹ ਸਕਦੇ ਇੱਕ ਗੱਲ ਸਮਝਿਓ ਇਹ ਸਭ ਕੁਝ ਮੈਂ ਤੇ ਤੁਸੀਂ ਪੜ੍ਹ ਕੇ ਵੀ ਅਜੇ ਉਹਨਾਂ ਗ੍ਰੰਥਾਂ ਨੂੰ ਮੰਨੀ ਜਾਂਦੇ ਹਾਂ ਪਰ ਕੀ ਬਾਬਾ ਕਬੀਰ ਜੀ ਦੇ ਵਕਤ ਤਾਂ ਉਹ ਗ੍ਰੰਥ ਹੈ ਹੀ ਨਹੀਂ ਸੀ ਅਸੀਂ ਪੜ੍ਹ ਸਕਦੇ ਹਾਂ ਸਾਡੇ ਸਾਹਮਣੇ ਹਿਸਟਰੀ ਅਸੀਂ ਦੇਖ ਸਕਦੇ ਹਾਂ ਇਸ ਗੁਰੂ ਨਾਨਕ
ਦੇਖ ਕੇ ਵੀ ਉਹ ਗੁਣਾ ਕਰੀ ਜਾਂਦੇ ਆ। ਮਨ ਜਾਣਤ ਸਭ ਬਾਤ ਜਾਣਤ ਹੀ ਉਹ ਅਜੇ ਤੱਕ ਉਹਨਾਂ ਗ੍ਰੰਥਾਂ ਨੂੰ ਤੇ ਉਹਨਾਂ ਲਿਖਤਾਂ ਨੂੰ ਮੰਨੀ ਜਾਂਦੇ ਆ, ਉਹਨਾਂ ਦੇ ਅੱਗੇ ਸਿਰ ਝੁਕਾਇਆ, ਉਹਨਾਂ ਦਾ ਬਣਾਇਆ ਹੋਇਆ ਅੰਮ੍ਰਿਤ ਛਕ ਜਾਂਦੇ ਆ, ਉਹਨੂੰ ਅੰਮ੍ਰਿਤ ਆਖੀ ਜਾਂਦੇ। ਪਰ ਬਾਬਾ ਕਬੀਰ ਜੀ ਦੇ ਵਕਤ ਤਾਂ ਇਹ ਗ੍ਰੰਥ ਹੈ ਨਹੀਂ ਸੀ, ਉਹਨੇ ਤਾਂ ਬੇਸ਼ਤ ਨੂੰ ਪਛਾਣਿਆ, ਉਹਨੇ ਤੇ ਸਵਰਗ ਨੂੰ ਪਛਾਣਿਆ। ਉਹਨੇ ਆਖਿਆ ਜੇ ਤੇਰੇ ਸਵਰਗ ਵਿੱਚ ਸ਼ਰਾਬ ਦੇ ਦੌਰ ਚੱਲਦੇ ਨੇ, ਇੰਦਰ ਰਾਜੇ ਦੇ ਦਰਬਾਰ ਵਿੱਚ ਪੱਛੜਾਂ ਨਾਚ ਕਰਦੀਆਂ ਨੇ, ਜੇ ਤੇਰੇ ਬਹਿਸ਼ਤ ਵਿੱਚ ਹੂਰਾਂ ਮਿਲਦੀਆਂ ਨੇ, ਉੱਥੇ ਸੁਰ ਚਰਮ ਹੈ ਸ਼ਰਾਬ ਦੇ ਚਸ਼ਮੇ ਨੇ, ਤੇ ਮੈਨੂੰ ਨਾ ਬਹਿਸ਼ਤ ਚਾਹੀਦਾ ਨਾ ਸਵਰਗ ਚਾਹੀਦਾ, ਤੇ ਦੁਖੀ ਮੈਂ ਇਸ ਲਈ ਨਹੀਂ ਹੁੰਦਾ ਕਿਉਂਕਿ ਇਸ ਜ਼ਹਿਰ ਤੋਂ ਬਚ ਗਿਆ, ਇਸ ਲਈ ਮੈਨੂੰ ਦੁੱਖਾਂ ਦਾ ਡਰ ਵੀ ਕੋਈ। ਮੈਂ ਉਸ ਗੁਰੂ ਦੇ ਚਰਨਾਂ ਨਾਲ ਜੁੜਿਆ ਜਿਸ ਗੁਰੂ ਨੇ ਮੈਨੂੰ ਸਮਝਾ ਦਿੱਤਾ ਹੈ ਕਿ ਆਹ ਨਰਕ ਹੈ, ਆਹ ਸਵਰਗ ਹੈ, ਆਹ ਬਹਿਸ਼ਤ ਹੈ, ਤੇ ਇਹਦੇ ਕੋਲ ਬਚਣਾ ਹੈ। ਬਸ ਜੇ ਕਦੀ ਤੁਸੀਂ ਨਾ ਵਿਸ਼ਵਾਸ ਆਵੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਾਰੇ ਨੂੰ ਬੜਾ ਆਹਿਸਤਾ ਆਹਿਸਤਾ, ਜਿਵੇਂ ਅੱਜ 25 ਵਜੇ ਭੋਗ ਪਾਇਆ ਗਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ, ਬੜੇ ਆਹਿਸਤਾ ਆਹਿਸਤਾ ਸਹਿਜ ਪਾਠ ਰੱਖ ਕੇ ਸਮਝ ਕੇ ਪੜ੍ਹ ਲਓ, ਪਤਾ ਲੱਗ ਜਾਏਗਾ ਸਾਨੂੰ ਗੁਰੂ ਨੇ ਕਿੱਥੋਂ ਬਚਾਇਆ ਹੈ ਅਤੇ ਕਿਵੇਂ ਬਾਬਾ ਕਬੀਰ ਜੀ ਨੂੰ ਇਹ ਕਹਿਣ ਦਾ ਹੱਕ ਮਿਲਿਆ ਕਿ ਮੈਂ ਤਾਂ ਗੁਰੂ ਦੇ ਚਰਨਾਂ ਦੀ ਜੇ ਜੀ ਸੁੱਖ ਹੈ ਨਾ, ਇਹਦਾ ਬਿਆਨ ਨਹੀਂ ਕਰ ਸਕਦਾ ਜ਼ਬਾਨ ਤੋਂ, ਜਿਹਨੇ ਮੈਨੂੰ ਉਸ ਸਵਰਗ ਅਤੇ ਉਸ ਬੇਸ਼ ਤੋਂ ਅਤੇ ਉਸ ਨਰਕ ਰੂਪੀ ਜੀਵਨ ਤੋਂ ਬਚਾ ਕੇ ਮੈਨੂੰ ਆਪਣੇ ਚਰਨਾਂ ਨਾਲ ਜੋੜ ਲਿਆ ਹੈ। ਇਹੋ ਗੱਲ ਬਾਬਾ ਕਬੀਰ ਜੀ ਨੇ ਆਖੀ ਕਿ ਸਾਡਾ ਜੀ ਵਿਛੜ ਜਾਏ ਨਾ ਅਸੀਂ ਆਖਦੇ ਸਵਰਗਵਾਸੀ ਹੋ ਗਏ, ਇਹ ਤਾਂ ਗੱਲ ਵਾਂਗੂ ਗੱਲ ਸਵਰਗਵਾਸੀ, ਰੱਬ ਕਰੇ ਸਵਰਗਵਾਸੀ ਨਾ ਹੋਵੇ, ਉੱਥੇ ਤਾਂ ਸ਼ਰਾਬ ਹੀ ਪੀਏ, ਉੱਥੇ ਤਾਂ ਜੀਵਨ ਬਰਬਾਦ ਕਰੇਗਾ। ਤੁਸੀਂ ਖੁਸ਼ੀ ਨਾ ਰੱਖਦੇ ਹੋ, ਫਲਾਣਾ ਜੀ ਚਲਾ ਗਿਆ, ਉਹ ਸਵਰਗਵਾਸੀ ਹੋ ਗਏ, ਕਿਉਂਕਿ ਜਾਣਦੇ ਨਹੀਂ ਸਵਰਗ ਵਿੱਚ ਕੀ ਹੈ, ਪੜ੍ਹਨ ਦੀ ਕੋਸ਼ਿਸ਼ ਹੀ ਨਹੀਂ ਕਰਦੇ ਬਿਸ਼ਤ ਵਿੱਚ ਕੀ ਹੈ, ਉਹਨਾਂ ਕੋਲੋਂ ਪੁੱਛ ਲਓ, ਉਹ ਆਪ ਲਿਖਦੇ ਨੇ। ਜਿਸ ਦਿਨ ਸਾਨੂੰ ਪਤਾ ਲੱਗ ਗਿਆ ਨਾ ਵੀ ਸਵਰਗ ਵਿੱਚ ਕੀ ਹੈ ਬਿਸ਼ਤ ਵਿੱਚ ਕੀ ਹੈ, ਅਸੀਂ ਆਪੇ ਹੀ ਆਖਣ ਛੱਡ ਦਿਆਂਗੇ ਸਵਰਗਵਾਸੀ ਹੋ ਗਿਆ। ਜਿਵੇਂ ਉਹ ਅਣਜਾਣੀ ਕਰ ਰਹੇ ਹਾਂ
ਇਸੇ ਤਰ੍ਹਾਂ ਅਸੀਂ ਗ੍ਰੰਥਾਂ 'ਤੇ ਚੌਪੀਆਂ 'ਤੇ ਪੰਜਾਬ ਸਾਹਿਬ 'ਤੇ ਇਹਨਾਂ ਗੱਲਾਂ ਨੂੰ ਵੀ ਅਣਜਾਣੀ ਪੜ੍ਹੀ ਜਾਂਦੇ, ਪਤਾ ਹੀ ਨਹੀਂ ਹੁੰਦੇ 'ਚ ਕੀ ਉਹਨਾਂ ਦੀ ਦੇਣ ਹੈ, ਉਹਨਾਂ ਹੀ ਗ੍ਰੰਥਾਂ ਦੀ ਦੇਣ ਹੈ। ਹੁਣੇ ਮੈਂ ਤੁਹਾਡੇ ਸਾਹਮਣੇ ਕੁਛ ਵੰਨਗੀ ਵਾਂਗੂ ਕੁਛ ਲਾਈਨਾਂ ਰੱਖੀਆਂ ਨੇ ਇਤਿਹਾਸ ਦੀਆਂ। ਸੋ ਗੁਰੂ ਬਖਸ਼ਿਸ਼ ਕਰੇ, ਬਾਬਾ ਕਬੀਰ ਧੰਨ ਹੈ ਜਿਹਦੇ ਵੇਲੇ ਇਹ ਬਚਿੱਤਰ ਨਾਟਕ ਨਹੀਂ ਸਨ, ਜਿਹਦੇ ਵੇਲੇ ਅਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਵੀ ਨਹੀਂ ਸੀ। ਪਰ ਮਹਾਨਤਾ ਇਸ਼ਟ ਦੀ, ਮਹਾਨਤਾ ਸਿਧਾਂਤ ਦੀ, ਮਹਾਨਤਾ ਉਸ ਰੱਬੀ ਮੈਸੇਜ ਦੀ ਬਾਬਾ ਕਬੀਰ ਜੀ ਕੋਲ ਵੀ ਸੀ, ਤਾਂ ਹੀ ਉਹਨੂੰ ਪਿਆਰ ਕਰਕੇ ਗੁਰੂ ਅਰਜਨ ਪਾਤਸ਼ਾਹ ਜੀ ਨੇ ਆ ਕੇ ਆਪਣੇ ਕੋਲ ਬਿਠਾਇਆ ਹੈ। ਅਤੇ ਅੱਜ ਉਹ ਫੈਸਲਾ ਦਿੰਦਾ, ਕਹਿੰਦਾ ਮੈਨੂੰ ਇਸੇ ਸਵਰਗ ਦੀ ਲੋੜ ਨਹੀਂ, ਮੈਨੂੰ ਐਸੇ ਕਿਸੇ ਵੀ ਇਸ਼ਟ ਦੀ ਲੋੜ ਨਹੀਂ ਜਿੱਥੇ ਆਹ ਚੀਜ਼ ਆਵਾਂ। ਗੁਰੂ ਬਖਸ਼ਿਸ਼ ਕਰੇ, ਇਹਨਾਂ ਸ਼ਬਦਾਂ ਨਾਲ ਖਿਮਾ ਦਾ ਜਾ ਚੁੱਕਾ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹਲਾ ਤੀਜਾ, ਆਨੰਦੀ